सलवात सारे मंगना चाहता हूँ। बहुत ही इमाम हुसैन इज़्ज़त अल ज़ाकिर मिंबर ते शरीफ रख दें भाई तकिए बास भाई नहीं दबास टाइम भाई तकिए बास नहीं मेहरबानी लोग कौंदे सुने ना जड़ी शाम दे जिंदान च भिरा दी दाड़ी चुम के आख्या शाम च हवा नहीं भुल दे शाम च हवा नहीं गुलदी सजाद दी रात बाद पोया वेण आले पास दे के आख्या शाम च गुलदी ए जिथा स कह दे इतने आज भी बाबा जी हुसैन बादशाह को धी प्यारी कितनी आज भी हुसैन बादशाह को कितनी धी प्यारी है। अगर मैं ये गल समझा के वीर पढ़ गई थी मेरे हिस्से का गिरिया हो वैसी कुछ दी थी कहन मैं भेण ते भरा दी नगरी च गया अकबर दे बावे दी नगरी च चेलम में करबला कीता इस जवारी ते नहीं इस तो जड़े पहली जवारी ते मैं गया एक सारे पाकिस्तान ना बच्चा है जड़ा नजफ पढ़ दे हर जुमेरात नजफ से चुबावे जी करबला पैदल में ਉਹ ਮੈਂ ਕੋਈ ਗੱਲ ਸੁਣਾਈ ਤੇ ਮੈਂ ਸਾਰੀ ਰਾਤ ਜ਼ਰੀਏ ਮਾਂ ਹੁਸੈਨ ਤੇ ਬੈਠ ਕੇ ਰੋਂਦਾ ਰਹੀਆਂ ਤੇ ਆਦਰੀਏ ਮੌਲਤ ਤੇ ਖੁਦੀ ਪਿਆਰੀ ਕਿਤਨੀ ਉਹ ਮੈਂ ਕੋਈ ਗੱਲ ਸੁਣੀ ਕਿ ਮੂਮਿਨ ਆ ਕਰਬਲਾ ਜ਼ਰੀਏ ਮਾਂ ਹੁਸੈਨ ਤੇ ਖੜ ਕੇ ਦੁਆ ਮੰਗੀ ਮੌਲਾ ਮੇਰਾ ਭਰਾ ਬਿਮਾਰ ਹੈ ਮੈਂ ਭਰਾ ਦੀ ਜ਼ਿੰਦਗੀ ਮੰਗਣ ਆਇਆ ਦੁਆ ਮੰਗ ਕੇ ਬਾਬਾ ਜੀ ਜ਼ਰੀਏ ਮਾਂ ਹੁਸੈਨ ਛੋੜੀ ਬਹਿਰ ਨਿਕਲਾ एक इतला मिली जो तेरा भिरा मर गया विरण मुंह ते मातम करें दा दौड़ के जरिए इमाम हुसैन दे करीब आए अगे आके जाली चो हाथ पाता आई हुण अगे नाल रोंदा ज्यादा खड़े लेकिन चार कदम दूर खड़ के बाबा जी हाथ मन के आदा खड़े लंबा बंद कीता मौला तेरे दरवाजे ते आया तेरे दरवाजे तो रिस्क मिलदे जिंदगी मिलदी मौला इतना बंद करके मैं भिरा दी जिंदगी मंगण आया तो मेरा भिरा मर गए मौला तेरे नाल होई तो झेड़ा पिया लेना आज दे बाद ना तेरी कबर ते आसान ना शाम तेरी धी दी कबर ते हुस्न मातम करें ना या वीरों बहर निकला बंदा पूछा क्यों रोंदा वेंदे आ ते मैं न रोवां ते भैया कौन रोवे ऊं दरवाजे तो खाली वल्ला वेना जित्थों दुश्मनी खाली नहीं वल्ला ओई ते झेड़ा लई वेना ना आसां इत्ते बाद करबला क्यों मैं भिरा दी जिंदगी मंगणा है मेरा भिरा मर गया बंदा के देख तो सही तेरा भिरा जिंदा थी गया चेहरे ते खुशी है दौड़ के शुक्रिया अदा कीते एक कबर है हुसैन ते मेरे हाथ में जेड़ा सत्र दे मैं पूरी रात जरी इमाम हुसैन ते बैठ के रोंदा रही ਉਹ 17 ਸੁਣੇ ਨਾ ਇੱਕ ਵੈਣ ਸੁਣੇ ਨਾ ਤੇ ਇੱਜ਼ਤ ਲਈ ਵੀਰਾਂ ਨੂੰ ਮੈਂਬਰ ਦੇਣਾ ਬਾਬਾ ਜੀ ਇਹ ਮੂਮਿਨਾਂ ਦੇ ਮੈਂ ਰਾਤੀ ਕਰਬਲਾ ਰੀਆਂ ਸੁੱਤਾਂ ਤੇ ਆਲਮ ਖਾ ਵਿੱਚ ਮੈਂ ਕੋਈ ਇਮਾਮ ਦੀ ਜ਼ਿਆਰਤ ਹੋਈਏ ਜ਼ਖਮੀ ਹਾਲਤ ਵਿੱਚ ਮੇਰਾ ਇਮਾਮ ਮੇਰੇ ਸਾਹਮਣੇ ਆ ਖੜੇ ਤੇ ਮੇਰੀ ਪੇਸ਼ਾਨੀ ਚੁੰਮ ਗਿਆ ਦੇ ਉਹ ਮੇਰਾ ਜ਼ਵਾਰ ਕੋਈ ਕਹਿੰਦੀ ਅੰਧੀਆਂ ਨਾਲ ਰੁਸਤੇ ਜੋ ਮੇਰੀ ਧੀ ਨਾਲ ਪਿਆ ਰੁਸਤਾ ਹੋਵੇ ਜਿਹੜੇ ਅੰਦਾ ਤੋ ਰੁਸ ਕੇ ਚੁਣੇ ਮੇਰੀ 4 ਸਾਲਾਂ ਦੀ ਧੀ ਮੇਰੇ ਕੋਲ ਆ ਕੇ ਆਦੇ ਬਾਬਾ ਮੇਰਾ ਜ਼ਵਾਰ ਪਿਆ ਰੁਸਤੇ ਬਾਬਾ ਮੈਂ ਤਾਂ ਦੁਸ਼ਮਣ ਦੇ ਸ਼ਹਿਰ ਵਿੱਚ ਗੱਲੀਆਂ ਵਾਹ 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 ਬਲਾਓ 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 ਜ਼ਿੰਦਗੀ ਹੋ ਮੈਂ ਨੌਕਰ ਬਾਬਾ ਜੀ ਸੋਹਣੇ ਆਸੋ ਆ ਕੇ ਨੌਕਰ ਬਾਬਾ ਨੌਕਰ ਇਹ ਦਿਨਾਂ ਇਹ ਮਜਲਿਸ ਹੁਸੈਨ ਸਾਰੇ ਲਫ਼ ਛੋੜੇ ਇਹ ਤਰੀਕੇ ਨਾਲ ਜ਼ਿੰਦਾਨ ਦੇ ਦਰਵਾਜ਼ੇ ਤੇ ਇਮਾਮ ਸਜਾਦ ਪਿਉ ਤੇ ਸਰਗੇ ਨੇ ਮੰਗਦੇ ਨੇ ਦੁਆ ਮਜ਼ਮੂਨ ਦਾ ਟਾਈਮ ਨਹੀਂ ਇਤੇ ਗੱਲ ਸੁਣੋ ਇਹ ਤਰੀਕੇ ਨਾਲ ਸਰ ਗਿਨੇ ਇਸ ਪਿੰਡਾਲ ਦੇ ਵਿੱਚ ਸਾਡੇ ਸੁਣੀ ਵਿਰਾਈ ਬੈਠਣ ਬਾਬਾ ਜੀ ਹਮੇਸ਼ਾ ਹੀ ਸਾਰੇ ਤੇ ਸਵਾਲ ਕਰੇ ਨੇ ਮੁਹਰਮ ਮੁੱਕ ਗਿਆ ਚੇਲਾ ਮੁੱਕ ਗਿਆ ਰਬੀ ਲਵਲ ਸ਼ੁਰੂ ਥੀ ਗਿਆ ਤੁਣ ਈ ਦੜੀਆਂ ਹੋਏ ਤੂੰ ਸਸ਼ੀ ਆ ਮਿੱਟੀ ਤੇ ਬੈਠ ਰੋਂਦੇ ਕਰੇ ਨੇ ਸਵਾਲ ਮੇਰਾ ਸੁਣੀ ਵਿਰਾ ਮੈਂ ਜ਼ਾਤ ਦਾ ਸੈਯਦਾ ਇਤਰਾ ਸਵਾਲ ਮੇਰੇ ਕੋਲ ਸੁਣ ਚਾ ਤੇ ਸਮਝ ਚਾ ਅੱਜ ਦੇ ਬਾਅਦ ਤੇ ਕੋਜ਼ਾਦਾਰਾਂ ਦੇ ਬੱਚਾਂ ਕੋ ਨੂੰ ਪੁੱਛਣਾ ਪੋਸੀ ਸਸ਼ੀ ਆ ਰੋਂਦੇ ਕਿਉਂ ਹੈ मेरा सुनी मेरा मेरा पहला सवाल है जेड़ा चाही खड़े ए पुत्रे
ਵੀਰੋ ਮੇਰਾ ਦੂਜਾ ਸਵਾਲ ਹੈ ਜੇ ਕੋ ਚਈ ਖੜੇ ਇਹ ਪੀ ਹੋਏ ਮੇਰਾ ਤੀਜਾ ਸਵਾਲ ਹੈ ਜੇ ਕੋ ਮਿਲਾਵਣ ਕੀਤੀ ਵੈਂਦੇ ਉਹ ਧੀਏ ਬੋਲੋ ਮੇਰੇ ਨਾਲ ਸਾਰੇ ਅਜ਼ਾਦਾਰ ਤੇ ਮੈਂ ਸਤਨਾ ਪੂਰੀਆਂ ਅੱਖਾਂ ਜਿਹੜਾ ਚਈ ਖੜੇ ਪੁੱਤਰ ਜੇ ਕੋ ਚਈ ਖੜੇ ਪਿਓ ਜੇ ਕੋ ਮਿਲਾਵਣ ਕੀਤੀ ਵੈਂਦੇ ਧੀ ਤੇਰੀ ਰੁੜਦੀ ਹਾਂ ਦੀ ਕਸਮ ਹੈ ਮੇਰਾ ਸੁਣੀ ਮੇਰਾ ਸਰੋਂ ਦਿੱਤਾ ਹੈ ਜੇ ਕੋ ਚਈ ਖੜੇ ਉਹਦੀਆਂ ਰੰਗਾਂ ਚੁਖੋਨੇ ਥੋੜੇ ਮੰਨਿਆ ਹਾਏ ਕੀਤੀ ਜਿਹੜਾ ਚਈ ਖੜੇ ਉਹਦੀਆਂ ਅੱਖਾਂ ਚੁਖੋਨੇ ਦੇਖੋ ਹੁਸੈਨ ਦੀ ਧੀ ਦੇ ਦੁੱਖਾਂ ਦੇ ਵਾਸਤੇ ਜਿਤਨੀ ਉੱਚੀ ਹੈ ਕਰ ਸਕਦੇ ਉਤਨੀ ਉੱਚੀ ਹੈ ਕਰੇ ਜੇ ਕੋ ਮਿਲਾਵਣ ਕੀਤੀ ਵੈਂਦੇ ਉਹਦੀਆਂ ਕੰਨਾਂ ਚ ਪਹਿਲਾ ਕਦਮ ਜਿੰਨਾਂ ਦੇ ਅੰਦਰ ਰੱਖਿਆ ਸੀ ਰੱਤ ਰੱਤੀ ਮਸੋਮਾ ਜਾਗ ਬਾਬਾ ਮਿਲਣ ਆਈ ਬਾਬੇ ਦਾ ਨਾਮ ਹੈ ਜੇ ਨਾਰਾਜ਼ ਨਾ ਥੀਵੇਂ ਤਾਂ ਬਾਬੇ ਦਾ ਸਾਰ ਮੇਰੇ ਸੀਨੇ ਤੇ ਰੱਖ ਸਜਾਦ ਦੇ ਮੁੱਦਾ ਦੇ ਬਾਅਦ ਬਾਬਾ ਮਿਲਣ ਆਈ ਅੱਗ ਬਣਦਾ ਪਿਓ ਦਾ ਉੱਡੀ ਕੇ ਤਕਬਾਲ ਆਦਿਆ ਸਜਾ ਜਦੋਂ ਮਦੀਨੇ ਵਸਿਆ ਸੇ ਬਾਬਾ ਸਫ਼ਰ ਵੰਗਿਆ ਮੈਂ ਦਰਵਾਜ਼ੇ ਤੇ ਘਣਾ ਬਾਬਾ ਵਾਪਸ ਵਲਿਆ ਮੈਂ ਗੁਹਾਂ ਦੇ ਨਾ ਲਵਿਆ ਮੇਰਾ ਮੋਹ ਚੁਮਿਆ ਆਖਿਆ ਮੇਰੀ ਧੀ ਮੈਂ ਡਾਡਾ ਤੱਕ ਪੀਆ ਮੇਰੇ ਸੀਨੇ ਤੇ ਸਾਂ ਮੇਰੀ ਦਗਾਣ ਦੂਰ ਦੀਆ ਆਦਿਆ ਬਾਬੇ ਖੁਆ ਦੀਆ ਮਦੀਨੇ ਤੂੰ ਤੱਕ ਬੋਲਾ ਵੇ ਸ਼ਾਮ ਵਿੱਚ ਮੈਂ ਤੱਕ ਵਈ ਉਹ ਮੈਂ ਕੋ ਮਿੱਟੀਆਂ ਤੇ ਨੀਂਦ ਨਹੀਂ ਆਉਂਦੀ ਮੈਂ ਕੋ ਸ਼ਾਮ ਦੀ ਗਰਮੀ ਖਾ ਲਈ ਮੇਰੀ ਕਿਸਮਤ
قیمت ਇਹ ਤਰੀਕੇ ਨਾਲ ਬਾਬਾ ਜੀ ਭੇਣ ਪੁੱਛਿਆਂਦੇ ਤੀਜੀ ਗੱਲੇ ਦਾ ਮੋਲ ਪਿਆ ਮੁਰਦਾ ਇੱਕ ਆਵਾਜ਼ ਤੇ ਤੇਰੀ ਛੱਤ ਸਵਾਰੇ ਇਹ ਬਹਿਤੇ ਜਵਾ।